एंगल से रख लो ही ता नहीं हिलता। जिमी बरीकी जाने जोक आ गई जी, आ जोक लगती है जी, अपने आ लगती है जी, इहदा बल पै गया देखो। हाँ ये जो बल्ब इन्नी सख्त आ, ये बिंगी हो गई जी ना, ये ओरिजिनल जोड़ी है, ये कितनी मोटी है नाले जिहड़ी कहिंदे कसी जाऊ, ये इक तां अपने हो करती जी पहला नो चढ़ाई बढ़ाती जी, पहला 400 किलो बढ़ती थी ना जी, ऐतकी 500 बढ़ू ये। हाँ जी, एक मेरे भरा का फोन आया थी, वो कहिंदा भाई मैं 125 किलो बढ़ता, कहिंदा जी धार लावां ना लावां। हाँ। महा जे मिट्टी चलता कई बार कपैन गड़ी हुई है फिर तो धार ला ला, नहीं लोड़ नहीं, बाकी सफाई के हिसाब ना जी, ए प्रोपर देखो जी कि देख टुट जू है ना जी, रहें कि मतलब है। हाँ। अपने गेट के नीचे। हाँ। नाले डबल सीलन ने डबल सरपिंग चाहिए है, मैं आख्या इधर भी डबल आ गया थे, इधर भी डबल आ गया ये। हाँ। मार के अच्छा इधर भी सरपिंग आ गया, ये सील ही डबल आ उड़ता गेर पर आ नहीं है, थले दब जू या हो जी पत्ती दिखा दे माड़ी जी, कहो जी पत्ती वड़दा तेरा कटरा, थले कर देंगे बैलेंस दसूगी, ए वजन वधदा, ए घट है जी, कि उधरला बस आ गया कदों वजन वध घट दसूगा जी। अच्छा चीज आ गई है। अच्छा इनू व्हील बैलेंस जिम्मे प्रीत गड्डिया करते हैं, ओहो मशीन लाई बैठा है। हाँ ए गुला पैंदा ये च, किन्ना मर्जी बंदा छोटा कर ले, किन्ना मर्जी बड़ा कर ले, पूरा हार्ड है, दोवे पासे लॉक है जी। ठीक है। एक हुंदा चौरस कमे आ फूसले उड़दा ही है। हाँ पिछली यार जिदे गाहक कहिंदे भाई सिख सुखे बिलखू का बनया वा रीपर भावे पलटीने मोटरसाइकिल मगर पा लो ओदे भी चलूगा, इन्हों का एक दावा सजनों, ये कहते भी साडा निके तो निके ट्रैक्टर मगर पाया घूमूगा रैला इन्ना, तो बड़े तो बड़े मगर पाया टुटदा नहीं मजबूत इन्ना। सुखे भाई ना गलबात करते हैं, एक गल तुहानू होर दस दिना, ये वो बंदा भी जिहड़ा करचियां दे सीजन च रीपर नहीं बेचता, पूरे साल सीजन च पूरा साल ही इस बंदे का सीजन रहिंदा, हुशियारपुर वाली साइड होर से बेलर के मगरले पासे चलण वाले बहुत सारे ली रीपर वो ये चलते रहेंगे, बाहरले मुल्कां च भी आस्ट्रेलिया अमरीका कनेडा तक इटली तक इस बाई ने सुखे ने रीपर भेजे। सजनों मैं थोनों एक गल होर दस दिना कि एड्रैस बड़ा सिखाला, आ माड़ा जहा झाक्यो, आ मेन रोड आ दिल्ली वाला, आ दिल्ली वाला मेन रोड आ, तो आ पौला वो दिड़बे वाला वो पौला वो उत्थे जिथे मतलब आप कह लिए बसा बुसा रुक दियाँ, तो इधर आ गई पातड़ा जिधरले पासे नू कैमरा, तो इधर आ सामने असी खड़े हाँ, आदि रीपर पाए होंगे इतने दुकान पर, आ बंदा थोनू मिल जाना। सुखे भाई हाँ जी, पिछले साल नालों हाँ जी कोई मजबूती बाले बिकन लग गए, घटा घटू तो नहीं दिती, कई बार जो पैसे बचाने लग जाने होंने बंदा उदो पूरी तू भी ताकत करती है, उदो ताकत बधाती। हाँ जी, डोज होर फुल करती। हाँ जी, लिया माड़ा जिहा डोज दस फिर की डोज देन लग गए। हाँ, दो मॉडल ने अपन लवे दो अगे आप एक लोग कहते सी सानू डीलक्स मॉडल नहीं दिखाया, उहदा की चक्कर आ, मैं दिखाउणा जी। हाँ, अगला कहिंदा उत्थे भी इन्ने दा मिलदा भी मटीरियल दे हिसाब नाल। हाँ,
ਕਿਹਦਾ ਮਟੀਰੀਅਲ ਵੱਧ ਲੱਗਿਆ ਹੋਊ ਉਹਦਾ ਵੱਧ ਹੋਊਗਾ ਇਹਦਾ ਕਿਹਦਾ ਘੱਟ ਹੋਊ ਘੱਟ ਆ ਜੀ ਹਾਂ ਕਿਵੇਂ ਦੇ ਘੱਟ ਮਟੀਰੀਅਲ ਆ ਇਹ ਸੈਂਪਲ ਬਾਡੀ ਜਾ ਗਿਆ ਟੌਪ ਮਾਡਲ ਆ ਗਿਆ ਜੀ ਹਾਂ ਆਹ ਟੌਪ ਮਾਡਲ ਆ ਗਿਆ ਹਾਂ ਇਹਦੇ ਪਹਿਲਾਂ ਤਾਂ ਆਪਣੇ ਹੈਗਾ ਸੀ ਇੱਥੋਂ ਇਹ ਐਂ ਸੀਗਾ ਜੀ ਐਤਕੀ ਆਪਾਂ ਨੇ ਸਿੱਧੀ ਇਹਨੂੰ ਇੱਥੋਂ ਤਾਕਤ ਦੇ ਤੀ ਪੂਰਾ ਸਿੱਧੀ ਤਾਕਤ ਦੇ ਤੀ ਇਹਦੇ ਸਿਰੇ ਤੱਕ ਤਾਕਤ ਦੇ ਤੀ ਆਹ ਇੱਕੋ ਪੱਤੀ ਜੀ ਬਣਾ ਤਾ ਆਪਾਂ ਹਾਂ ਜੀ ਇਹਦੇ ਨਾਲ ਤਾਂ ਫੂਸ ਨਹੀਂ ਲਿਪਟੂਗਾ ਤੇ ਕ੍ਰੋਸ ਤੇ ਨਾਲ ਦੀ ਨਾਲ ਆਪਣੇ ਰੀਪਰ ਤੇ ਫੂਸ ਨਹੀਂ ਖੜੂਗਾ ਡਾਲ ਵੀ ਤੇ ਦੂਜੀ ਬਾਅਦ ਇਹਨੂੰ ਹਵਾ ਲੈਣ ਵਾਸਤੇ ਇੱਥੋਂ ਹੀ ਆਪਾਂ ਨੇ ਇਹ ਜਗ੍ਹਾ ਦਿੱਤੀ ਇਹਨੂੰ ਵੀ ਗੇਅਰ ਜਮੀਨ ਠੰਡਾ ਰਹੇ ਬਰਫ਼ ਬਣ ਹਾਂ ਵੀ ਤੱਤਾ ਨਾ ਹੋ ਜੇ ਗੇਅਰ ਨਾ ਤੱਤਾ ਹੋ ਜੇ ਹਾਂ ਇੱਕ ਆਪਾਂ ਨੇ ਇਹਦੇ ਪਹਿਲਾਂ ਤਾਂ ਹੁੰਦੀ ਤਾਂ ਇਹਦੇ ਇਹੋ ਜੀ ਪੱਤੀਆਂ ਆਮ ਹੁਣ ਆਪਾਂ ਨੇ ਕਮਾਨੀ ਲਾਤੀ ਇਹਦੇ ਇਹਦੇ ਹੇਠਲੇ ਪਾਸੇ ਹੇਠਲੇ ਪਾਸੇ ਡਬਲ ਕਰਤਾ ਜੀ ਬਈ ਜਿਹੜਾ ਕਸੇ ਨਾ ਹਾਂ ਗੱਡੀ ਵਾਲੇ ਪਟੇ ਵਾਂਗੂ ਡਬਲ ਕਰਤਾ ਜੇ ਆਪਾਂ ਐਂਗੂ ਉਂਗਲ ਲਾ ਦਈਏ ਜੀ ਉਹਦਾ ਜਾਂ ਟੁੱਟ ਜਾਂਦਾ ਜਾਂ ਕਰੈਕ ਹੋ ਜਾਂਦੀ ਆ ਹਾਰਡ ਆਪਾਂ ਨੇ ਪਟਾ ਲਾਇਆ ਜੀ ਜਿਉਂ ਆਪਾਂ ਬੈਲਡਿੰਗ ਕਰਦੀਏ ਬੈਲਡਿੰਗ ਵੀ ਟੁੱਟ ਜਾਂਦਾ ਇਹਦੇ ਨਟ ਬੋਲਟ ਕਰੇ ਨੇ ਆਪਾਂ ਨੇ ਜੀ ਬੋਲਟ 18 ਨੰਬਰ 19 ਨੰਬਰ ਬੋਲਟ ਲਾਇਆ ਜੀ ਉਹ ਪ੍ਰੋਪਰ ਮਲ ਕੇ ਖੁੱਲ ਕੇ ਕਦ ਮਰਜ਼ੀ ਚੇਂਜ ਕਰ ਸਕਦਾ ਬੰਦਾ ਇਹਨੂੰ ਜੇ ਨਾ ਖੁੱਲਦਾ ਨਹੀਂ ਇਹ ਮਲ ਕੇ ਕਸਦੀ ਨਹੀਂ ਹੈਗਾ ਹਾਂ ਵੀ ਐ ਨਹੀਂਗਾ ਵੀ ਬੈਲਡਿੰਗ ਪੱਟਿਆ ਜਾਊਗਾ ਤੇ ਉਹ ਮੁੜ ਕੇ ਵਿੱਚ ਫਸਦਾ ਤੁਰਿਆ ਫਰੂ ਬੱਟਾਂ ਦੇ ਹਾਂ ਜੀ ਹਾਂ ਜੀ ਉਹ ਕੇਸ ਨਹੀਂਗਾ ਵੀ ਇਹਨੂੰ ਨਟ ਬੋਲਟ ਕਰਤੇ ਆ ਹਾਂ ਜੀ ਜੀ ਓਰੀਜਨਲ ਨਟਨੇ ਜੀ ਕੋਈ ਉਹ ਨਹੀਂ ਸਟੀਲ ਬਾਡੀ ਦਾ ਗੇਅਰ ਆ ਜੀ ਆਪਣੀ ਫੁੱਲ ਗਾਰੰਟੀ ਆ ਟੁੱਟ ਜੇ ਫੁੱਟ ਜੇ ਕੁਛ ਮਰਜ਼ੀ ਹੋ ਜੇ ਅਗਲੇ ਨੂੰ ਗੇਅਰ ਨਵਾਂ ਦੇਵਾਂਗੇ ਅਗਲੇ ਨੂੰ ਆਰਮੀ ਹੈਗਾ ਵੀ ਗਰਾਰੀ ਪਾਤੀ ਜਾਂ ਬੈਰਿੰਗ ਪਤਾ ਇਹਦਾ ਇੰਨੀ ਗਾਰੰਟੀ ਆ ਜੀ ਬੰਦੇ ਦੇ ਆਮ ਉਮਰ ਭਰ ਨਹੀਂ ਗੇਅਰ ਮਰਦਾ ਇਹ ਗੇਅਰ ਹਾਂ ਲੈ ਮਾੜਾ ਜਿਹਾ ਵਿਖਾ ਕਾ ਕੀ ਗੇਅਰ ਦੇ ਵਿੱਚ ਇਹੋ ਜਿਹੀ ਕੀ ਕਰਮਾਤ ਕਰਤੀ ਆ ਗੇਅਰ ਬਾਡੀ ਤਾਂ ਫਿਰ ਵੀ ਮਜ਼ਬੂਤ ਹੁੰਦੀ ਆ ਗੇਅਰ ਦਾ ਮੇਨ ਗੱਲ ਹੈ ਗੇਅਰ ਤੇ ਕੋਣੀ ਕਾਣੀ ਇੱਕ ਤਾਂ ਆਪਾਂ ਆਹ ਕਰਾਸ ਦਿੰਦੇ ਆ ਜੀ ਹਾਂ ਖੜਕਾ ਨਾ ਕਰੋ ਬਾਈ ਹਾਂ ਦੋਏ ਪਾਸੇ ਝਰੀ ਆ ਇਹਦੇ ਹੀ ਗੁੱਲਾ ਪੈਂਦਾ ਹਾਂ ਇਸ ਤਰ੍ਹਾਂ ਹਾਂ ਐ ਗੁੱਲਾ ਪੈਂਦਾ ਇਹ ਚ ਕਿੰਨਾ ਮਰਜ਼ੀ ਬੰਦਾ ਛੋਟਾ ਕਰ ਲੈ ਕਿੰਨਾ ਮਰਜ਼ੀ ਵੱਡਾ ਕਰ ਲਈ ਪੂਰਾ ਹਾਰਡ ਆ ਦੋਏ ਪਾਸੇ ਲੌਕ ਆ ਜੀ ਠੀਕ ਆ ਇੱਕ ਹੁੰਦਾ ਚੌਰਸ ਕਿਵੇਂ ਆ ਫੂਸ ਲੇਵੜਦਾ ਹੀ ਇਸ ਤਰ੍ਹਾਂ ਹਾਂ ਆਪਣਾ ਕਿਹੜਾ ਮਾਲ ਕੇ ਜੇ 15 ਪੈਸੇ ਚੀਜ਼ ਆ 10 ਕਹਾਂਗੇ ਆਲੇ ਨੂੰ ਝੂਠ ਤੂਫਾਨ ਨਹੀਂ ਬੋਲਾਂਗੇ ਜੀ ਇਹ ਤਾਂ ਐਵੇਂ ਲੋਹੇ ਦਾ ਕੰਮ ਕਰੀ ਫਿਰਦਾ ਤੂੰ ਤਾਂ ਸੁਨਿਆਰਾ ਚਾਹੀਦਾ ਸੀ ਅਸਲ ਦੇ ਵਿੱਚ ਹਾਂ ਆਪਾਂ ਕੱਚੀ ਨਹੀਂ ਕੱਢਦੇ ਜੀ ਪਹਿਲਾਂ ਆਪਣੀ ਪਮੀਰੀ ਇਸ ਤਰ੍ਹਾਂ ਕੱਚੀ ਹੋਊਗੀ ਜੀ ਹਾਂ ਫਿਰ ਉਦੋਂ ਬਾਅਦ ਬੈਂਡ ਹੋਊਗੀ ਕਿਵੇਂ ਸਾਡਾ ਸਾਈਜ਼ ਦਾ ਫਰਕ ਹੈ ਜੀ ਇੱਕ 67 ਇੰਚੀ ਆ ਇੱਕ 6 ਫੁੱਟ ਆ ਇੱਕ 6.5 ਆ ਉਵੇਂ ਸਾਡਾ ਸਾਈਜ਼ ਦਾ ਨਹੀਂ ਫਰਕ ਹੋਊਗਾ ਇਕੱਲੇ ਮਾਲ ਦਾ ਵੀ ਫਰਕ ਹੋਊਗਾ ਮੈਂ ਹੁਣ ਇਹਦੀ ਪਮੀਰੀ ਦਾ ਫਰਕ ਹੈ ਜੀ ਇਹਦਾ ਡਬਲ ਕਰਤਾ ਸੀ ਮਾਲ ਕੇ ਹੈਵੀ ਨਾਲ ਦੀ ਨਾਲ ਲੋਹਾ ਵੀ ਹੈਵੀ ਕਰਦੇ ਆ ਇਕੱਲਾ ਸਾਈਜ਼ ਦਾ ਨਹੀਂ ਫਰਕ ਪਾਉਂਦੇ ਸੀ ਬਈ ਇਕੱਲਾ ਉਹੀ ਨਹੀਂ ਚੌੜਾ ਕਰਤਾ ਜਿਹੜਾ ਤਕੜੇ ਟ੍ਰੈਕਟਰ ਮਗਰ ਚੱਲੂਗਾ ਉਹਦਾ ਸਿਸਟਮ ਵੀ ਵੱਡਾ ਹੋਊਗਾ ਹਾਂ ਜੀ ਵਜਨ ਵੀ ਵੱਧ ਹੋਊਗਾ ਉਹ ਚ ਕਿਤੇ ਮਰਜ਼ੀ ਦਾ ਰੀਪਰ ਪਾ ਲਿਓ ਵਜਨ ਦਾ ਵੀ ਫਰਕ ਹੋਊਗਾ ਤੇ ਆ ਆ ਆ ਸੁਨਿਆਰਿਆਂ ਵਾਲੇ ਕੰਡੇ ਕਾਹਦੇ ਵਾਸਤੇ ਲਾਏ ਵੇ ਆਹਾ ਆ ਕੰਡਾ ਇਹ ਇੱਕ ਤਾਂ ਆਇਆ ਜੀ ਕਈ ਵਾਰ ਦਾਤ ਐ ਟੇਡਾ ਵਿੰਗਾ ਚੱਲਦਾ ਜੀ ਪ੍ਰੋਪਰ ਸਿੱਧਾ ਚੱਲੂਗਾ ਜੀ ਇਹ 0-0 ਕੀਤਾ ਵਾ ਹਾਂ 0-0 ਹਾਂ 0-0 ਕੀਤਾ ਹੋਇਆ ਜੇ ਉਦੋਂ ਬਾਅਦ ਇਹ ਚ ਥੱਲੇ ਕਰ ਦਾਂਗੇ ਆਪਾਂ ਬੈਲਸ ਦੱਸੂ ਵੀ ਇਹਦੇ ਚ ਵਜਨ ਵੱਧਾ ਇਹ ਚ ਘੱਟ ਆ ਜੀ ਕਿਵੇਂ ਉਧਰਲਾ ਪਾਸਾ ਆ ਗਿਆ ਕਦੋਂ ਵਜਨ ਵੱਧ ਘੱਟ ਦੱਸੂਗਾ ਜੀ ਅੱਛਾ ਖਾ ਚੀਜ਼ ਆ ਗਈ ਹੈ ਅੱਛਾ ਇਹਨੂੰ ਵੀਲ ਬੈਲੈਂਸ ਜਿਵੇਂ ਪ੍ਰੀਤ ਗੱਡੀਆਂ ਕਰਦੇ ਆ ਉਹ ਮਸ਼ੀਨ ਲਾਈ ਬੈਠਾ ਹੈ ਹਾਂ ਜੀ ਕਿਵੇਂ ਆਖਾ ਪ੍ਰੋਪਰ ਆ ਜੀ ਆ ਮੀਟਰ ਹਿੱਲੂਗਾ ਜੀ ਕਦੋਂ ਦੱਸੂਗਾ ਜੀ ਪ੍ਰੋਪਰ ਇਹ ਵੀ ਪੱਤੀ ਵਿੰਗੀ ਹੋਈ ਆ ਨਹੀਂ ਤਾਂ ਦਾਤ ਮਿੱਟੀ 'ਚ ਲੱਗੀ ਜਾਊ ਨਹੀਂ ਤਾਂ ਹੋਊਗਾ ਪ੍ਰੋਪਰ ਸਿੱਧੀ ਕਰੂਗਾ ਜੀ ਇਹ ਡਬਲ ਪਮੀਰੀ ਕਰਦਾਂ ਕਿਹੜਾ ਸਿੰਗਲ ਕਰਾਂਗੇ ਫਿਰ ਕਰਾਂਗੇ ਤਿਆਰ ਹੋ ਗਈ ਉਹ 'ਚ ਬੈਲਸ ਕੱਢਾਂਗੇ ਇਹ ਤਾਂ ਮੀਟਰ 'ਤੇ ਵਜਨ ਟਿਕ ਗਿਆ ਉਹ ਨਹੀਂ ਦੱਸੂਗੀ ਇੱਧਰ ਵਜਨ ਵੱਧਦਾ ਇੱਧਰ ਘੱਟ ਹੈ ਅੱਛਾ ਇੰਨਾ ਬਰੀਕੀ ਨਾਲ ਇਹ ਤਾਂ ਸੁਨਿਆਰਿਆਂ ਵਾਲੇ ਕੰਡੇ ਰੱਖੀ ਬੈਠਾ ਹਾਂ ਜੀ ਇਹ ਆਪਣੀ ਪੂਰੀ ਪ੍ਰੋਪਰ ਉਹ ਹੋਊਗੀ 0x0 ਹੀ ਇਹ ਦਿੱਕਤ ਨਹੀਂ ਇੱਕ ਆਹ ਚੀਜ਼ ਆ ਜੀ ਕਿਵੇਂ ਆਮ ਦੇ ਹਿਸਾਬ ਤਾਂ ਲੰਬੀਆਂ ਹੁੰਦੀਆਂ ਨੇ ਆਪਣੇ ਇਹਦੇ ਪੂਰੀ ਪੂਰੀ ਜੜ ਚ ਆ ਜੀ ਇਹਦੀ ਪੂਰੀ ਤਾਕਤ ਆ ਮਾਲ ਕੇ ਜੇ ਬੈਰਿੰਗ ਤੋਂ ਗੈਪ ਪਾ ਦੀ ਇਹਨਾਂ ਦਾ ਧੜਕਾ ਜਾਂ ਮਰੀ ਜਾਂਦਾ ਜੀ ਕਈ ਵਾਰ ਬਲ ਖਾ ਜਾਂਦਾ ਇਹ ਬਲਬ ਨਹੀਂ ਖਾਊਗਾ ਆਮ ਇਹ 10 ਨੰਬਰ ਬੈਰਿੰਗ ਜਾਂਦੇ ਆਪਣੇ 11 ਚ ਨੇ ਜੀ ਅੱਛਾ ਆਹਾ ਹਾਂ ਜੀ ਇਹ ਸਟੀਲੀ ਬਾਡੀ ਦਾ ਗੇਅਰ ਆ ਜੀ ਸਟੀਲ ਦੀ ਸਟਾਰ ਨੇ ਫੁੱਲ ਗਾਰੰਟੀ ਆ ਟੁੱਟ ਜੇ ਫੁੱਟ ਜੇ ਕੁਛ ਮਰਜ਼ੀ ਹੋ ਜੇ ਅਗਲੇ ਨੂੰ ਨਵਾਂ ਗੇਅਰ ਦੇਵਾਂਗੇ ਅਗਲੇ ਨੂੰ ਐ ਨਹੀਂਗਾ ਵੀ ਨਟ ਬੋਲਟ ਕਸ ਨਹੀਂ ਸਟੀਲ ਦਾ ਉਹੀ ਕਹਿਣ ਨੂੰ ਸਟੀਲ ਦਾ ਅਗਲਾ ਸਟੀਲ ਦਾ ਤਾਂ ਨਹੀਂ ਨਾ ਦਿਖਾਉਣੇ ਕਹਿ ਦੂਗਾ ਦਿਖਾਉਣੇ ਆ ਜੀ ਤੁਹਾਨੂੰ ਦਿਖਾਉਣੇ ਆ ਜੀ ਸਟੀਲ ਆ ਕੀ ਆ ਜੀ ਵੀ ਕਹਿਣ ਨੂੰ ਤਾਂ ਹਰੇਕ ਹੀ ਕਹਿ ਦੂ ਵੀ ਸਟੀਲ ਆ ਆ ਦੇਖ ਪਤਾ ਕਿਵੇਂ ਲੱਗੇ ਆ ਖਾਂ ਪਤਾ ਲੱਗੂਗਾ ਜੀ ਆ ਕਟਰਾ ਆ ਕਟਰਾ ਸੈਣੀ ਵਾਂਗੂ ਤਿੱਖਾ ਜੀ ਨਾਲੇ ਇੱਕ ਤਾਂ ਆਮ ਹੁੰਦਾ ਲੰਘਦਾ ਹੋਗਾ ਹਾਂ ਬੈਲਟ ਸਲਫ ਮਾਰਨ ਲੱਗ ਜੂ ਪਰ ਬੈਲਟ
ਸਲਿੱਪ ਮਾਰ ਦੂ ਪਰ ਇਹ ਨਹੀਂ ਚਮਕਦਾ ਜੀ ਦੇਖੋ ਅਜੇ ਬੈਲਟਾਂ ਸਲਿੱਪ ਮਾਰਦੀਆਂ ਹਾਂ ਪੂਰਾ ਜ਼ੋਰ ਲਾਉਂਦੀਆਂ ਨਹੀਂ ਜੱਗ ਤਾਹਾਂ ਉੜਦਾ ਗੇਰ ਪਰ ਆਹ ਨਹੀਂ ਹੈਗਾ ਵੀ ਥੱਲੇ ਦੱਬ ਜੂ ਜਾਂ ਹੋਰ ਹੋ ਜੀ ਵੱਡਿਆ ਨਹੀਂ ਆ ਰਿਹਾ ਇਹ ਨਾ ਨਾ ਵੱਡਿਆ ਇਹਨਾਂ ਨੂੰ ਦੱਬਦਾ ਵੀ ਨਹੀਂ ਜੀ ਵੱਡਣ ਦਾ ਵੱਡਣ ਮੈਨੂੰ ਮਾੜੀ ਜੀ ਕੋਈ ਹੋਰ ਪੱਤੀ ਵੱਢ ਕੇ ਦਿਖਾ ਖਾਂ ਇਹਦੇ ਨਾਲ ਹਾਂ ਜੀ ਹਾਂ ਪੱਤੀ ਦਿਖਾ ਦੇ ਮਾੜੀ ਜੀ ਕਿਹੋ ਜਿਹੀ ਪੱਤੀ ਵੱਢਦਾ ਤੇਰਾ ਕਟਰ ਇਹ ਤੇ ਸਲੈਪ ਨਹੀਂ ਮਾਰਦਾ ਨਾ ਜੀ ਇੰਨੀ ਮੋਟੀ ਪੱਤੀ ਆ ਇਹ ਤੇ ਸਲੈਪ ਨਹੀਂ ਮਾਰਿਆ ਬਾਡੀ ਮੋਟੀ ਆਈ ਤਾਂ ਨਹੀਂ ਉਹ ਕਰਿਆ ਇਹ ਸਲੈਪ ਨਹੀਂ ਮਾਰੂਗਾ ਜੀ ਜੇ ਆਪਣੀ ਬਾਡੀ 'ਚ ਤਾਕਤ ਆ ਇਦੂ ਵੱਧਦਾ ਤਾਂ ਨਹੀਂ ਸਲੈਪ ਮਾਰਿਆ ਅੱਛਾ ਇਦੂ ਤਕੜੀ ਆ ਬਾਡੀ ਬਾਡੀ ਇਦੂ ਤਕੜੀ ਆ ਤਾਂ ਹੀ ਆਪਣੀ ਫੁੱਲ ਗਾਰੰਟੀ ਆ ਜੀ ਤਾਂ ਹੀ ਮਾਰਦਾ ਥਾਪੀਆਂ ਸੁੱਕਾ ਬਿਲਖੂ ਆਪਾਂ ਪੂਰਾ ਉਹ 'ਚ ਚੱਲਦੇ ਆ ਜੀ ਜ਼ਿਆਦਾ ਬਰੀਕੀ 'ਚ ਆਮ ਉਹਦੇ ਵਾਲਾ ਕੰਮ ਨਹੀਂ ਹੈਗਾ ਜੀ ਹਾਂ ਜੀ ਆਹ ਬੈਲਟ ਸਲੈਪ ਮਾਰਨ ਲੱਗ ਗਈ ਸੀ ਹਨਾ ਆਹ ਬੈਲਟ ਸਲੈਪ ਮਾਰਨ ਲੱਗ ਗਈ ਸੀ ਕਿਵੇਂ ਕ੍ਰੋਸ ਆਉਂਦਾ ਜੀ ਅਗਲਾ ਕਹਿੰਦਾ ਰੈਡੀਮੇਡ ਲਾਉਣੇ ਆ ਜੀ ਅਸੀਂ ਪੈਂਚ ਕੱਢ ਕੇ ਵਿੱਚੋਂ ਐ ਪੂਰਾ ਪ੍ਰੋਪਰ ਲਾਉਣੇ ਆ ਵੀ ਆਹ ਨਹੀਂ ਹੈਗਾ ਵੀ ਗੁੱਲਾ ਬਿੰਗਾ ਟੇਢਾ ਲੱਗ ਜੂ ਜਾਂ ਤਾਕਤ ਨਹੀਂ ਤੇ ਇੰਨਾ ਹੈਵੀ ਆਪਣਾ ਉਹ ਆ ਜੀ ਅਗਲੇ ਰੈਡੀਮੇਡ ਲਾਉਂਦੇ ਨਾ ਜੀ ਉਹ ਚੀਜ਼ ਨਹੀਂ ਹੈਗੀ ਆਹ ਆਹ ਇਹ ਆਪਣਾ ਕ੍ਰੋਸ ਆ ਇਹ ਹਾਂ ਇਹ ਆਪਾਂ ਆਪ ਤਿਆਰ ਕਰਦੇ ਆ ਅੱਛਾ ਇੱਥੇ ਖਰਾਤੀ ਹੋਇਆ ਵਾ ਤਿਆਰ ਇਹ ਤੇਰੇ ਘਰੇ ਖਰਾਤੀ ਇੰਨੀ ਮਿਹਨਤ ਕਰਕੇ ਫੇਰ ਉਹ ਕਰਦੇ ਆ ਜੀ ਉਹ ਰੈਡੀਮੇਡ ਵਾਲਾ ਕੰਮ ਨਹੀਂ ਹੈਗਾ ਜੀ ਅੱਛਾ ਆਹ ਫੇਸ ਬਣਾ ਕੇ ਇਹਦੇ ਵਿੱਚ ਪੈਕ ਲੱਗ ਜਾਣਾ ਲੇੜ ਲੱਗ ਜੂ ਜੀ ਨਾ ਤਾਂ ਬਲ ਖਾਵੇ ਨਾਲੇ ਤਾਕਤ ਪੂਰੀ ਇਹਦੀ ਠੀਕ ਆ ਜੀ ਹਾਂ ਠੀਕ ਆ ਸੁਖਿਆ ਤੇ ਬਾਈ ਉਹ ਉਹ ਕਟਰ ਜਿਹਾ ਵੀ ਦਿਖਾ ਜਿਹੜਾ ਪੱਤੀ ਜੀ ਲਾਉਂਦਾ ਹੋਰ ਆ ਜੀ ਮੈਂ ਆਪਣੇ ਇਹਦੇ ਨਾਲ ਤਾਂ ਡਬਲ ਸੀਲਾਂ ਨੇ ਜੀ ਇਹਦੇ ਆਪਣੇ ਗੇਅਰ ਦੇ ਨੀਚੇ ਹਾਂ ਨਾਲੇ ਡਬਲ ਸੀਲਾਂ ਨੇ ਡਬਲ ਸਰਪੰਗ ਚ ਆਈ ਇਹ ਕਿ ਮੈਂ ਆਖਿਆ ਇੱਧਰ ਵੀ ਡਬਲ ਆ ਗਿਆ ਤੇ ਇੱਧਰ ਵੀ ਡਬਲ ਆ ਗਿਆ ਇਹ ਮਾਰ ਕੇ अच्छा इधर भी स्प्रिंग आ गए ये सील ही डबल आ डबल आ दो सील चार थामे काम करू मतलब के जे दो अपनी दो सीलों च नहीं मतलब के दोए पासे स्प्रिंग आ मतलब के चार थामे काम करू ये नहीं आम एक सील आ एक काम करती हुंदी है मतलब के जे आपा दो सीलां पा दिए सिंगल स्प्रिंग वालीयां जी वो दो थामे काम करनी है डबल करू दो थामे ठीक है हाँ। ते सील आए नहींगा भी कोई भी चीज आए इदे अंदर चली जाऊगी हां या अंदरों माल बाहर निकल लग जूगा लीक होण लग जूगी सील लीक लूक दा मतलब ही नहीं इदा भुल जाओ जी असी ऑस्ट्रेलिया इटली भेजदे आ कोई बात नहीं आज तक परमात्मा दी कृपा नाल आन ਉਹ ਆ ਜੀ ਠੀਕ ਆ ਲੈ ਸੀਰ ਮੈਨੂੰ ਮਾੜੀ ਜੀ ਪੱਤੀ ਜੀ ਵੀ ਦਿਖਾ ਜਿਹੜੀ ਪੱਤੀ ਜੀ ਕਹਿੰਦੇ ਜਿਹੜੀ ਕਹਿੰਦੇ ਕਸੀ ਜੀ ਇੱਕ ਤਾਂ ਆਪਣੇ ਉਹ ਕਰਤੀ ਜੀ ਪਹਿਲਾਂ ਨੂੰ ਚੜਾਈ ਵਧਾਤੀ ਜੇ ਪਹਿਲਾਂ 400 ਕਿਲਾ ਵੱਢਦੀ ਦੇਣਾ ਜੀ ਐਤਕੀ 500 ਵੱਢੂ ਇਹ ਇਹੀ ਹਾਂ ਜੀ ਇੱਕ ਮੇਰੇ ਭਰਾ ਦਾ ਫੋਨ ਆਇਆ ਸੀ ਉਹ ਕਹਿੰਦਾ ਬਾਈ ਮੈਂ 125 ਕਿਲਾ ਵੱਢਤਾ ਕਹਿੰਦਾ ਜੀ ਧਾਰ ਲਾਵਾਂ ਨਾ ਲਾਵਾਂ ਹਾਂ ਮੈਂ ਕਿਹਾ ਜੇ ਮਿੱਟੀ ਚੱਲਦਾ ਕਈ ਵਾਰ ਕਪੈਨ ਗੜੀ ਹੋਈ ਆ ਫਿਰ ਤਾਂ ਧਾਰ ਲਾ ਲਾ ਨਹੀਂ ਲੋੜ ਨਹੀਂ ਬਾਕੀ ਸਫਾਈ ਦੇ ਹਿਸਾਬ ਨਾਲ ਜੀ ਇਹਦੀ ਪ੍ਰੋਪਰ ਦੇਖੋ ਜੀ ਕਿੰਨੀ ਉਹ ਆ ਦੇਖ ਟੁੱਟ ਜੂ ਏ ਨਾ ਜੀ ਐਂ ਕੀ ਮਤਲਬ ਆ ਇੱਕ ਹੋਰ ਦਿਖਾਉਣਾ ਜੀ ਤੁਹਾਨੂੰ ਹਾਂ ਕਿਵੇਂ ਆਹ ਦੇਸੀ ਜੋੜੀ ਆ ਗਈ ਨਾ ਜੀ ਰਿਜਨਲ ਆਈ ਇਹ ਤੇ ਮਾੜਾ ਜਿਹਾ ਪੈਕ ਕਰਕੇ ਇਹਦਾ ਬਲ ਪੈ ਗਿਆ ਦੇਖੋ ਜੀ ਹਾਂ ਇਹ 'ਚ ਬਲ ਪੈ ਇੰਨੀ ਸਖਤ ਆ ਇਹ ਬਿੰਗੀ ਹੋ ਗਈ ਜੀ ਨਾ ਇਹ ਰਿਜਨਲ ਜੋੜੀ ਆ ਇਹ ਕਿੰਨੀ ਮੋਟੀ ਨਾਲ ਇਹ ਇੱਕ ਹੋਰ ਕਰਮਾਤਾ ਜੀ ਇਹ ਮੋਟੀ ਨਾਲ ਤਾਂ ਮੂਹਰੋਂ ਘਾਸ ਕੀ ਤੱਪੜ ਹੋ ਜੂ ਇਹ ਆਪਣੀ ਪਤਲੀ ਆ ਤਾਂ ਹੀ ਜਿਉਂ ਜਿਉਂ ਟਿੱਖੀ ਹੋਊਗੀ ਇਹ ਜਿਉਂ ਪਤਲੀ ਆ ਜੀ ਹਾਂ ਇਹ ਚੀਜ਼ ਦਾ ਫਰਕ ਹੈ ਜੀ ਠੀਕ ਆ ਇਹ ਬਸ ਸਾਰਾ ਸੀਜ਼ਨ ਬਸ ਲਾ ਕੇ ਤੇ ਬਸ ਅੱਖਾਂ ਵਿੱਚ ਕੇ ਦੱਬੀ ਤੁਰਾਉਣਾ ਕੰਮ ਹਾਂ ਜੀ ਇਹ ਤਾਂ ਵਿੱਚੇ ਪਿਛਲੀ ਵਾਰ ਸੀਜ਼ਨ ਲਾਉਣ ਗਿਆ ਸੀ ਬਾਈ ਜੀ ਉਰੋਂ ਲਾ ਕੇ ਲੈ ਗਿਆ ਕਹਿੰਦਾ ਮੈਂ ਤਾਰੀਏ ਨਹੀਂ ਸੀਜ਼ਨ ਲਾ ਕੇ ਮੁੜਿਆ ਬਸ ਇੱਕ ਜੋੜੀ ਨਾਲ ਜੀ ਹੁਣ ਮੇਰੇ ਰੀਪਰ ਜਾਂਦੇ ਨੇ ਆਮ ਜੀ ਹੁਣ ਇੱਕ ਸੂਰੀ ਲੈ ਕੇ ਜਾਂਦੇ ਨੇ ਨਾਲ ਨਾਲ ਦੀ ਨਾਲ ਉਹ ਆ ਜੀ ਬਸ ਜੋਕ ਆ ਗਈ ਜੀ ਆਹ ਜੋਕ ਲੱਗਦੀ ਆ ਜੀ ਆਪਣੇ ਆਲੇ ਤੇ ਆਹ ਲੱਗਦੀ ਆ ਜੀ ਅੱਛਾ ਆਹ ਜੋਕ ਤੇਰੇ ਆਲੇ ਦੇ ਲੱਗੀ ਵੀ ਆ ਪੂਰੀ ਹੈਵੀ ਜੀ ਆਮ ਆਹ ਲਾਉਂਦੇ ਨੇ ਜੀ ਆ ਮਾ ਲਾਉਂਦੇ ਆ ਹਾਂ ਫਿਰ ਇਹ ਖਾਂਦੀ ਆ ਬਟਾ ਹਾਂ ਜੀ ਕਿਵੇਂ ਹੁਣ ਆਹ ਲਾ ਲਓ ਕ੍ਰੋਸ ਇਹ ਇੱਕ ਤਾਂ ਇਹਦੇ ਪ੍ਰੋਪਰ ਇਹ ਦੇਖੋ ਕਿਵੇਂ ਕਰ ਰਿਹਾ ਦੇਖੋ ਇਹ ਹੁਣ ਐਂ ਕਰ ਰਿਹਾ ਇਹ ਪਲੇ ਵੱਧਾ ਜੀ 'ਚ ਇੱਕ ਇਹਦੇ ਇੱਥੋਂ ਦੀ ਗਲੀਸ ਆਊ ਕਿ ਹੋਰ ਕਿਤੋਂ ਦੀ ਨਹੀਂ ਆਉਂਦੀ ਜੀ ਅਤੇ ਆਪਣੇ ਵਾਲੇ ਦੇ ਕਿਵੇਂ ਇਹਦੇ ਪ੍ਰੋਪਰ ਨਾ ਤਾਂ ਜਮੀ ਪਲੇ ਨਹੀਂ ਬੈਰਿੰਗ 'ਚ ਹਾਲੇ ਪਲੇ ਹੋਊ ਇਹ 'ਚ ਪਲੇ ਨਹੀਂ ਹੈਗੀ ਜੀ ਹਾਂ ਉਦੋਂ ਬਾਅਦ ਇਹ ਇੱਥੋਂ ਦੀ ਗਲੀਸ ਆਊ ਜੀ ਇੱਥੋਂ ਦੀ ਆਊ ਡਬਲ ਇਹ ਤਾਂ ਮਰਨ ਹੀ ਨਹੀਂ ਹੈਗਾ ਜੀ
ਤਾਂ ਹੀ ਅਸੀਂ ਪੂਰਾ ਬਰੀਕੀ 'ਚ ਜਾਂਦੇ ਵੀ ਇੱਕ ਤਾਂ ਸਟਾਰਾਂ 'ਚ ਵਿੱਚ ਗਲੀਸ ਆਵੇ ਨਾਲ ਮੂਹਰੇ ਆਵੇ ਜੀ, ਇੱਕ ਸਰਾਕ ਬੰਦ ਹੋ ਜੂ ਜੂਆ ਦਾ ਚੱਲੂਗਾ ਨਾ ਜੀ। ਮੈਨੂੰ ਤਾਂ ਐਂ ਲੱਗਦਾ ਵੀ ਯਾਰ ਐਵੇਂ ਤਾਂ ਓਲੇ ਹੀ ਖਤਮ ਹੋ ਜਾਣੇ ਆ, ਦੁਕਾਨਦਾਰੀ ਸਾਫ ਸੁਥਰੂ ਹੀ ਰਹਿ ਜਾਣੀ ਆ ਨੈੱਟ ਦਾ ਕਰਕੇ, ਨੈੱਟ ਲੋਕ ਪਰਖ ਸਕਦੇ ਆ। ਹਾਂ ਜੀ ਹਾਂ ਜੀ ਹੈਂ। ਇੱਕ ਹੋਰ ਆ ਜੀ, ਆ ਲੰਗਦਾ ਗੁੱਲਾ ਆਪਣਾ ਉਹ ਆ ਇਹ ਨਰਮਾ ਜਾਂ ਹੋਰ ਆ, ਆਹ ਪੂਰੀ ਟੇਪਰ ਦਿੱਤੀ ਹੋਈ ਆ ਇਹਨੂੰ ਹਾਰਡ ਕੀਤਾ ਹੋਇਆ ਆਪਣਾ, ਐਂ ਨਹੀਂ ਵੀ ਬਟ ਖਾ ਗਿਆ ਜਾਂ ਕੋਈ ਮਰੋੜਾ ਆ ਗਿਆ। ਅਤੇ ਕਿਵੇਂ ਹੈਪੀ ਸੀਡਰ ਅਤੇ ਰੂਟਾਵੀਟਰ ਤੇ ਇਹੀ ਚੱਲਦੇ ਨੇ ਹੁਣ, ਤੇ ਉਹ ਤਾਂ ਲੱਠਿਆ ਜੀ ਆਮ ਲੋਹੇ ਚੋਂ ਵੱਢ ਗਿਆ, ਉਹ ਤਾਂ ਆਪਾਂ 2000 ਰੁਪਏ ਸਸਤਾ ਦੇ ਦਾਂਗੇ ਜੋ ਅਗਲੇ ਨੇ ਲੱਠਿਆ। ਆਹ ਦੰਦਾ ਇੱਕ ਕਦੋਂ ਵੱਢਿਆ ਹੁੰਦਾ ਇਹ? ਕਈ ਵਾਰ ਅਗਲੇ ਨੇ ਇੱਕ ਸਮੇਂ ਪਾਉਣਾ ਹੋਵੇ ਜੀ, ਉਹ 'ਚ ਪੈ ਜਾਂਦਾ ਮਾਲਕ, ਘੁਮਾਉਣ ਦੀ ਲੋੜ ਨਹੀਂ ਕਿਤੇ ਮਰਜ਼ੀ। ਅੱਛਾ ਹਾਂ, ਵੀ ਇੱਕ ਥਾਂ ਹੀ ਪਊਗਾ ਜੀ, ਇੱਕੋ ਥਾਂ ਹੀ ਪਊਗਾ। ਹਾਂ, ਥਾਂ ਥਾਂ ਨਹੀਂ ਘੁੰਮ ਕੇ ਪਊਗਾ। ਹਾਂ, ਇਹ ਤਾਂ ਵੱਢ ਦਿੰਦੇ ਆ। ਹਾਂ ਠੀਕ ਆ, ਇਹ ਚੀਜ਼ ਦਾ ਫਰਕ ਹੈ। ਸੁਖਿਆ ਆਰਡਰ ਕਰੇ ਬੰਦਾ ਕਿ ਬਣਿਆ ਬਣਾ ਲੈ ਜੀ? ਆਪਣੇ ਵੀ ਬੁਕੂਗੇ ਇੰਨੀ ਹੈ ਜੀ, ਮਤਲਬ ਕਿ ਆਰਡਰ ਤੋਂ ਬਗੈਰ ਮਿਲਣ ਦਾ ਮੁਸ਼ਕਲ ਹੈ ਜੀ। ਹਾਂ, ਮਤਲਬ ਤੇ ਮੇਰਾ ਤਾਂ 100-150 ਰੁਪਏ ਤੋਂ ਪਹਿਲਾਂ ਚਲਿਆ ਗਿਆ ਜੀ। ਹਾਂ, ਸਾਡੇ ਤੋਂ ਤਿਆਰ ਨਹੀਂ ਹੋ ਰਹੇ, ਮਤਲਬ ਕਿ ਆਰਡਰ ਇੰਨਾ ਜ਼ਿਆਦਾ ਆ ਰਿਹਾ ਜੀ। ਠੀਕ ਆ, ਆਮ ਤਾਂ ਹਰੇਕ ਲਵੇ ਕਿਸੇ ਲਵੇ ਗਰੇ ਲੱਗੇ ਪਏ ਹੁੰਦੇ ਨੇ ਜੀ, ਉਹ ਤਾਂ ਅਗਲਾ ਦੇ ਵੀ ਸਕਦਾ। ਸਾਡੇ ਲਈ ਤਾਂ ਬੁਕਿੰਗ ਜ਼ਿਆਦਾ ਆ ਅਤੇ ਆਰਡਰ ਇੰਨਾ ਜ਼ਿਆਦਾ, ਸਾਨੂੰ ਬੰਦ ਕਰਨਾ ਪੈਂਦਾ। ਪਿਛਲੀ ਵਾਰ 20-25 ਦਿਨ ਸਾਈਆਂ ਸੀ ਬੰਦ ਰੱਖੇ। ਲਾਂਬੇ ਲੂੰਬੇ ਆਏ ਆ ਤੇਰੇ? ਹਾਂ ਜੀ, ਉਹ ਕਿਸ ਦਿੰਦੇ ਆ ਉਹ ਟਾਈਮ 'ਤੇ, ਫਿਰ ਆਪਾਂ ਉਹ ਕਰ ਨਹੀਂ ਸਕਦੇ ਨਾ ਜੀ। ਲੋਕ ਕਹਿੰਦੇ ਯਾਰ ਸੁੱਕਾ ਦਿੰਦਾ ਨਹੀਂ ਗਾ, ਸਾਈ ਨਹੀਂ ਵੜਦਾ, ਉਹ ਇੰਨਾ ਤਿਆਰ ਨਹੀਂ ਹੁੰਦਾ ਜੀ। ਜੇ ਆਪਾਂ ਉਹ ਸਾਈਆਂ ਫੜੀ ਜਾਈਏ ਆਲੂ ਟਾਈਮ 'ਤੇ ਚੀਜ਼ ਨਾ ਦੇਈਏ, ਉਹਨੂੰ ਦੁੱਖ ਹੈ ਜੀ। ਜੇ ਆਪਾਂ ਕਿਸੇ ਅਗਲੇ ਨੂੰ ਜਵਾਬ ਦੇਤਾ, ਉਹਦਾ ਫਰਕ ਹੈ ਜੀ। ਮੈਨੂੰ ਇੱਕ ਬੰਦੇ ਨੇ ਸਾਡੇ ਰਿਸ਼ਤੇਦਾਰੀ ਵਾਲੇ ਨੇ ਬਈ ਤੈਨੂੰ ਆਖਿਆ, ਤੂੰ ਕਹਿੰਦਾ ਬਾਈ ਇਹ ਮੈਂ ਨਹੀਂ ਦੇਣਾ, ਗਰਾਰੀਆਂ ਚੱਕ ਲਈ ਹਨਾ। ਫਿਰ ਮੈਂ ਤੈਨੂੰ ਆਖਿਆ, ਤੂੰ ਆਖਿਆ ਵੀ ਬਾਈ ਮੇਰੇ ਹੱਥ ਖੜਿਆ, ਮੈਥੋਂ ਦਿੱਤਾ ਨਹੀਂ ਜਾਣਾ, ਆਪਦਾ ਸੀਜ਼ਨ ਲਾ ਲੇ ਭਈਆਂ ਨੇ। ਤੇ ਉਹ ਫਿਰ ਬਹੁਤ ਸੀਗਾ, ਫਿਰ ਜਿੰਨਾ ਕੰਮ ਕਰ ਸਕਦੇ ਉਹਨਾਂ ਮੈਂ ਮਾਰਿਆ। ਇਹ ਦੇ ਅੰਦਰ ਗਰਾਰੀਆਂ ਕਿਹੋ ਜੀਆਂ, ਮਾੜਾ ਦਿਖਾ ਸੁੱਕੇ ਫਿਰ ਆਪਾਂ ਇੱਕ ਦੂਈਆਂ ਚੱਕ ਲੈਣ ਲਿਆ। ਇਹ ਕਿਵੇਂ ਅੱਡੋ ਅੱਡ ਚੱਕਰ ਹੁੰਦੇ ਨੇ ਟਰੈਕਟਰਾਂ ਦੇ ਜੀ, ਕਿਵੇਂ 1000 ਚੱਕਰ ਆ ਜਾਂ 540 ਚੱਕਰ ਆ, ਤੇ ਜੋਂਡੀਆਰ ਦੇ 340 ਚੱਕਰ ਨੇ, ਉਸ ਤਰ੍ਹਾਂ ਨੇ ਕਿਵੇਂ 1000 ਵਾਲੇ ਦੇ ਆ ਜੀ ਪ੍ਰੋਪਰ ਆ। ਪਿਛਲੀ ਵਾਰ ਬਾਈ ਕਹਿੰਦੇ ਹੁਣ ਸਾਰੇ ਨਹੀਂ ਦਿਖਾਏ ਵੀ ਚੱਕਰ ਕਿਹੜੇ ਨੇ, ਅਸੀਂ ਇੰਨੇ 1000 ਚੱਕਰ ਵਾਲੇ ਦੇ ਆਹ ਗਰਾਰੀਆਂ ਦਿੰਦੇ ਜੀ, ਇੰਨੇ ਹੈ ਵੀ ਮਾਲਕ ਏ, ਐਂ ਥੋੜ੍ਹੀਆਂ ਵੀ ਵਗ ਜੂ ਆਮ ਆ ਦਿੰਦਾ ਜੀ ਅਗਲਾ। ਆ ਸਟੀਲ ਦੀ ਜਿੰਗ ਨਹੀਂ ਲੱਗਦੀਆਂ ਮੈਨੂੰ, ਇਹ ਸਟੀਲ ਦੀਆਂ ਨਹੀਂ ਪ੍ਰੋਪਰ। ਹਾਂ, ਆ ਆ ਗਈਆਂ 540 ਵਾਲੀਆਂ ਜੀ, ਉਹ ਛੋਟੀ ਲੈ ਗਏ। ਹਾਂ, ਇਹ 540 ਵਾਲੀ ਆ ਗਈ, ਇਹ 1000 ਵਾਲੀ ਆ ਗਈ। ਇੱਕ ਗੱਲ ਹੋਰ ਆ ਜੀ, ਅਗਲਾ ਕਹਿੰਦਾ 852 ਟਰੈਕਟਰ 540 ਨੇ, ਅਰਜਨ ਦੇ ਵੀ 540 ਨੇ, ਇਹਨਾਂ ਦਾ ਫਰਕ ਹੈ ਜੀ ਆਪ 'ਚ। ਕਿਵੇਂ ਅਰਜਨ ਲਾ ਲਓ, ਹੋਲਲੈਂਡ ਲਾ ਲਓ, ਉਹ 2000-1000 ਤੇ ਚੱਕਰ ਪੂਰੇ ਕਰੂਗਾ, ਤੇ 852 ਕਰੂਗਾ 1600 ਚੱਕਰ ਤੇ ਜੀ। ਹਾਂ, ਤੇ ਅਸੀਂ ਉਹ ਪ੍ਰੋਪਰ ਇੱਕ ਉਹਦਾ ਫਰਕ ਪਾ ਦਿੰਦੇ ਹਾਂ ਜੀ। ਮਤਲਬ ਕਿ ਐਂ ਨਹੀਂ ਵੀ ਹਰ ਇੱਕ ਨੂੰ ਇੱਕੋ ਗੇਅਰ ਲਾਤਾ ਜੀ, ਅਸੀਂ ਕਿਹਾ ਜਾਂ ਮਤਲਬ ਕਿ ਟਰੈਕਟਰ ਦੇ ਚੱਕਰ ਨੂੰ ਉਹ ਹੈ ਜੀ ਗੇਅਰ ਲਾਵਾਂਗੇ। ਇੱਕ ਦੰਦੇ ਦਾ ਫਰਕ ਪਾਉਣਾ, ਇੱਕ ਦੀ ਪਾਵਾਂਗੇ, ਦੋ ਦਾ ਪੈਣਾ ਉਹ ਦੋ ਦਾ ਪਾਵਾਂਗੇ। ਆਹ ਨਹੀਂ ਹੈਗਾ ਵੀ ਚੱਕ ਕੇ ਇੱਕੋ ਗੇਅਰ ਚੇਪੀ ਜਾਓ ਜੀ ਅਗਲੇ। ਹੁਣ ਅਗਲੇ ਨੇ ਟਰੈਕਟਰ 1600 ਚੱਕਰ ਤੇ ਚਲਾਉਣਾ, ਆਪਾਂ ਆਪਣੇ ਵਾਲਾ ਗੇਅਰ ਕਹੂਗਾ 2000 ਚੱਕਰ ਤੇ ਚੱਕਰ। ਹਾਂ, ਕਿਵੇਂ ਆਖਾ ਆਹ ਗਰਾਰੀ ਪੈਂਦੀ ਆ ਜੀ, ਅਸੀਂ ਆਹ ਪਾ ਰਹੇ ਜੀ, ਇੰਨੀ ਹੈ ਜੀ। ਮਤਲਬ ਕਿ ਉਹ ਗੱਲ ਨਹੀਂ ਹੋਊਗੀ, ਆਪਣਾ ਮਟੀਰੀਅਲ ਐਨ ਵਧੀਆ ਹੋਊ, ਅਸੀਂ ਆਪ ਤਿਆਰ ਕਰਾਉਂਦੇ ਹਾਂ ਮਾਲ, ਅਤੇ ਆਪ ਮਾਲ ਦੇ ਕੇ ਫਿਰ ਗੇਅਰ ਤਿਆਰ ਕਰਾਉਂਦੇ ਹਾਂ। ਆਹ ਨਹੀਂ ਹੈਗਾ ਵੀ ਰੈਡੀਮੇਡ ਚੱਕ ਲਿਆ ਗੇਅਰ ਬਣਾਇਆ ਜਾ ਜੀ। ਆਪਦਾ ਮਾਲ ਅਸੀਂ ਪਹਿਲਾਂ ਮੈਂ ਆਪ ਮਾਲ ਖਰੀਦਦਾ, ਫਿਰ ਉਹਦੇ ਨਾਲ ਡੀਲਿੰਗ ਕਰਕੇ ਵੀ ਸਾਡਾ ਗੇਅਰ ਇੰਨਾ ਮਾਲ ਤਿਆਰ ਹੋਣਾ ਚਾਹੀਦਾ, ਫਿਰ ਉਸ ਹਿਸਾਬ ਨਾਲ ਅਸੀਂ ਤਿਆਰ ਕਰਾਉਂਦੇ ਹਾਂ। ਕਿਆ ਬਾਤ ਆ, ਚੱਲ ਸੁੱਖਿਆ ਪਰ ਦਿਖਾ ਬਾਈ ਇਹਦਾ। ਇਹ ਕਿੱਥੇ ਮਰਜ਼ੀ ਗਲਾਸ ਧਰ ਲਓ ਜੀ, ਇਹਦਾ ਐਂ ਨਹੀਂ ਹੈ ਵੀ ਕਿੱਥੇ ਮਰਜ਼ੀ, ਪਾਣੀ ਦਾ ਪਤਾ ਵੀ ਨਹੀਂ ਲੱਗੂਗਾ ਵੀ ਹਿਲਦਾ ਵੀ ਆ। ਰੇਸ ਕੇਅਰ ਮਾੜੀ ਜੀ, ਫਿਰ ਰੇਸ ਕਰ ਕਰ ਐਂ ਤਾਂ ਹਰੇਕ ਹੀ ਕਹਿ ਦੂਗਾ ਨਾ ਹੀ ਨਾ ਪ੍ਰੋਪਰ ਆ। ਲੱਤਾਂ ਜਨਾ ਬੱਜੇ ਕੋ ਆੜੀ ਘੱਟ ਕਰ। ਇਹਦਾ ਚਾਹੇ ਉਰੇ ਐਂਗਲ ਤੇ ਰੱਖ ਲਓ ਜੀ ਤਾਂ ਨਹੀਂ ਹਿਲਦਾ। ਪੂਰੀ ਸਫਾਈ ਦੇਊਗਾ ਰੀਪਰ ਕੱਠਾਂ ਦੀ ਮਸ਼ੀਨ ਤੇ ਪੂਰਾ ਬੈਨੀਫਿਟ ਮਿਲੂਗਾ। ਕਿਤੇ ਮਰਜ਼ੀ ਦਾ ਰੀਪਰ ਹੋਵੇ ਡੀਜ਼ਲ ਦਾ ਪਾਈ ਦਾ ਡੀਜ਼ਲ ਘੱਟ ਖਾਊਗਾ ਜੀ। ਤੇ ਨਹੀਂ ਇਹ ਤਾਂ ਜੇ ਸਬਸਿਡੀ ਹੋਈ, ਸਬਸਿਡੀ ਆਪਾਂ ਪੱਕਾ ਬਿੱਲ ਦੇਵਾਂਗੇ ਦੁਕਾਨ ਆਪਣੀ ਰਜਿਸਟਰਡ ਆ ਬਿਲਖੂ ਦੇ ਨਾਮ ਤੇ। ਤੇ ਕਈ ਵਾਰ ਨੇ ਬਾਈ ਭਾਈ ਨੇ ਉਹ ਲੈਣਾ ਵੇ ਸੀਰੀਅਸ ਨੰਬਰ ਉਹ ਵੀ ਦੇਵਾਂਗੇ ਨਾਲ ਪੱਕਾ ਬਿੱਲ ਦੇਵਾਂਗੇ। ਜੇ ਇਹਨੇ ਸਬਸਿਡੀ ਲੈਣੀ ਆ ਉਹ ਲੈ ਸਕਦਾ ਜੀ। ਠੀਕ ਆ ਬਈ, ਜੇ ਕਿਸੇ ਵੀ ਬੰਦੇ ਦੀ ਸਬਸਿਡੀ ਨਿਕਲੀ ਆ ਤਾਂ ਵੀ ਤੁਸੀਂ ਸੁੱਖੇ ਤੋਂ ਰੀਪਰ ਲੈ ਸਕਦੇ। ਹਾਂ, ਇੱਕ ਸਾਡਾ ਬਿਲਖੂ ਪਾਤਰਾਂ ਰੋਡ 'ਤੇ ਆ,
ਹੁਣ ਸਾਡੇ 9 ਤੇ 9 ਬਹੁਤ ਵਿਕ ਰਿਹਾ ਸਾਡਾ ਇੱਕ ਤਾਂ ਨਕਲ ਮਾਰ ਦਿੰਦੇ ਨੇ ਇੱਕ 9 ਵੇਚ ਰਹੇ ਨੇ ਸਾਡਾ 9 ਪ੍ਰੋਪਰ ਵਿਕ ਰਿਹਾ ਆਪਣਾ ਜੀ ਨਹੀਂ ਸੁੱਖੇ ਜਦੋਂ ਤੇਰਾ ਨੰਬਰ ਹੀ ਹੈ ਤੇਰਾ ਨਾਮ ਕੌਣ ਭੇਜੂ ਹਾਂ ਇੱਕ ਮੈਂ ਸਿੱਧੂ ਮੂਸੇਵਾਲ ਦਾ ਅਗਲਾ ਕਹਿੰਦਾ ਫੋਟੋ ਲਾ ਲਈ ਐਂ ਲਾ ਲਈ ਸਾਡਾ ਹੁਣ ਮੰਗਰ ਮਾਰਕਾ ਲਾ ਲਾਉਂਦਾ ਇੱਕ ਬਿਲਖੂ ਦਾ ਜੀ ਹੁਣ ਪ੍ਰੋਪਰ ਆਪਣਾ ਬਿਲਖੂ ਪਾਤਰਾ ਰੋਡ ਤੇ ਜੀ 90 ਤੋਂ ਚੱਲਦੇ ਆ ਰਿਹਾ ਹੁਣ ਚੱਟੀ ਤਾੜੀ ਆ ਗਈ ਉਹਦਾ ਕਹਣਾ ਜਵਾਕ ਬਰਾਬਰ ਦੇ ਹੋ ਰਹੇ ਨੇ ਹੁਣ ਪੂਰਾ ਆਪਣਾ ਉਹ ਆ ਜੀ ਉਹ ਤੇਰੇ ਬਥੇਰੇ ਵਿਕ ਜਾਂਦੇ ਵੇਚ ਲੈਣ ਦੇ ਕੇ ਗਰੀਬ ਨੂੰ ਹੋਰ ਵੀ ਇੱਕ ਤਾਂ ਕਿਸੇ ਨੇ ਹੋਰ ਵਿਕ ਜੀ ਤਾਂ ਕੀ ਫਰਕ ਪੈਂਦਾ ਐ ਤਾਂ ਕੋਈ ਆ ਹੁਣ ਇਹ ਆਏ ਨਹੀਂਗਾ ਜੀ ਪ੍ਰੋਪਰ ਬੰਦਾ ਨਾਕਲ ਮਾਰ ਲਿਓ ਤਾਂ ਵੱਖਰੀ ਗੱਲ ਆ 9 ਵੀ ਵੇਚਦਾ ਓਏ ਕੋਈ ਗੱਲ ਨਹੀਂ ਤਾਂ ਕੀ ਆ ਕਿਸੇ ਦੇ ਘਰੇ ਹੋਰ ਰੋਟੀ ਪੱਕ ਜੋ ਤੂੰ ਬਥੇਰੇ ਬਣਾਈ ਜਾਂਦਾ ਹੁਣ ਤੇਰੇ ਐ ਤਾਂ ਰੱਬ ਦੀ ਕਿਰਪਾ ਨਾਲ ਆਪਣਾ ਚੱਲੀ ਜਾਂਦਾ ਜੀ ਸਿਆਲ ਕਰਸਾ ਆਪਣੇ ਕੰਮ ਨਹੀਂ ਕਰੇ ਬਾ ਤੇਰੇ ਬਥੇਰੇ ਵਿਕ ਜਾਂਦੇ ਕੋਈ ਨਹੀਂ ਤਾਂ ਅਗਲਾ ਉਧਰੋਂ ਤਾਂ ਤੂੜੀ ਵਾਲਾ ਰੀਪਰ ਚੱਲ ਰਿਹਾ ਉਧਰੋਂ ਆ ਤੇ ਆਪਣੀ ਡਿਮਾਂਡ ਚੱਲ ਰਹੀ ਹੁੰਦੀ ਅਗਲਾ ਇਹ ਕਿੱਥੇ ਚਲਾਵੇਗਾ ਹੁਣ ਕਿ ਮੈਂ ਆਸਟ੍ਰੇਲੀਆ ਜੀ ਇਟਲੀ ਇੱਧਰ ਪਾਕਿਸਤਾਨ ਚ ਆਪਣੇ ਜਾਂਦੇ ਨੇ ਬਾਰਡਰ ਤੇ ਸਾਰੇ ਜਾ ਰਹੇ ਨੇ ਜੀ ਆਪਣੇ ਲੈ ਵੀ ਸੁੱਖਾ ਪੂਰੀ ਟ੍ਰੈਂਡਿੰਗ ਚ ਚੱਲਦਾ ਪ੍ਰੀਤ ਪ੍ਰੀਤ ਖੁਸ਼ ਹੋਈ ਜਾਂਦਾ ਦੇਖ ਕੇ ਹਾਂ ਜੰਮੂ ਗਿਆ ਜੀ ਆ ਹੁਣ ਸਾਰੀ 15 20 ਦਿਨ ਹੋਏ ਨੇ ਸੁੱਖੇ ਮਤਲਬ ਕਿ ਏਰੀਆ ਹੈ ਨਹੀਂ ਕਿੱਥੇ ਬੰਦਾ ਆਪਣਾ ਰੀਪਰ ਨਾਲ ਚੱਲਦਾ ਹੋਵੇ ਕਿੱਥੇ ਬੰਦਾ ਹੈਗਾ ਜੀ ਤੇ ਪਲਟੀਨੇ ਮੋਟਰਸਾਈਕਲ ਮਗਰ ਪਾ ਲੇ ਬੰਦਾ ਹਾਂ ਜੀ ਪਾ ਲੇ ਪ੍ਰੋਪਰ ਵਾ ਠੀਕ ਆ ਲੈ ਵੀ ਸੋਚਣੋ ਸ਼ੇਅਰ ਕਰ ਦਿਓ ਵੀਡੀਓ ਸੁੱਖੇ ਦੀ ਨੰਬਰ ਸੁੱਖੇ ਦਾ ਸਕਰੀਨ ਤੇ ਆ ਜੇ ਕਿਤੇ ਬਾਈ ਚਾਂਸ ਬਿਜੀ ਬੂਜੀ ਆ ਜੇ ਬੰਦ ਢੀਕ ਲਿਓ ਮੈਸੇਜ ਛੱਡ ਦਿਓ ਵਟਸਐਪ ਤੇ ਬੁੱਕ ਕਰਾਉਣਾ ਉਦੋਂ ਬਾਅਦ ਤੁਸੀਂ ਸਾਈ ਭੇਜਣੀ ਆ ਬਣਵਾਉਣਾ ਹਾਂ ਬੰਦਾ ਆਪਣਾ ਯਾਰ ਆ ਸੁੱਖਾ ਬਿਲਕੁਲ ਠੀਕ ਹੈ ਕਿ ਨਹੀਂ ਇਹ ਚੀਜ਼ ਬਣਾਤੀ ਉਹ ਐਂ ਨਹੀਂ ਗੱਲ ਗੱਲਾਂ ਕਹਿਣ ਦੀਆਂ ਨਹੀਂ ਗੀਆਂ ਕਰਨ ਦੀਆਂ ਗੱਲਾਂ ਜ਼ਿੰਮੇਵਾਰੀ ਵਾਲਾ ਬੰਦਾ ਮੇਰਾ ਯਾਰ ਆ ਸੁੱਖਾ ਠੀਕ ਹੈ ਕਿ ਨਹੀਂ ਤੁਸੀਂ ਜ਼ਿੰਮੇਵਾਰੀ ਨਾਲ ਕੰਮ ਕਰਾ ਸਕਦੇ ਆ ਸੁੱਖੇ ਹੋਰ ਤਾਂ ਨਹੀਂ ਕੋਈ 10 ਪੈਸੇ ਆਪਾਂ ਕਹਾਂਗੇ ਨਾ 15 ਪੈਸੇ ਚੱਲ ਨੂੰ ਚੀਜ਼ ਵਧਾ ਕੇ ਦੇਵਾਂਗੇ ਆ ਨਹੀਂ ਵੀ ਘਟਾ ਕੇ ਦੇਵਾਂਗੇ ਇੰਨੀ ਆਪਣੀ ਗਾਰੰਟੀ ਹੈ ਠੀਕ ਆ ਸੁੱਖੇ ਜਿਉਂਦਾ ਰਹੇ ਕੱਲੀਆਂ ਗੱਲਾਂ 'ਚ ਨਹੀਂ ਹੋਊਗਾ ਜੀ ਆਪਣੇ ਦਮ ਹੋਊਗਾ ਕੰਮ 'ਚ ਵੀ ਕੀ ਬਾਤ ਹੈ ਕੀ ਬਾਤ ਹੈ ਜਿਉਂਦੇ ਰਹੋ